ਪੁਰਤਗਾਲ ਨੇ ਜਿਵੇਂ ਪੇਪਰ ਬੰਦ ਕੀਤੇ, ਤੁਹਾਨੂੰ ਪਤਾ ਸਪੇਨ ਇਸ ਵੇਲੇ ਟੌਪ ਪੀਕ ਤੇ ਆ। ਤੇ ਸਪੇਨ ਦੇ ਮੁਤਲਕ ਭੈਣਾਂ ਦੁਆਰਾ ਜਿਹੜੇ ਬਾਰ-ਬਾਰ ਸਵਾਲ ਪੁੱਛੇ ਜਾਂਦੇ ਕਿ ਸਾਡੇ ਵੀਰ ਜੀ ਉੱਥੇ ਕੀ ਸੇਫ ਰਹੂਗਾ ਆਉਣਾ, ਕਿੰਨੀ ਤਨਖਾਹ ਵਾ, ਕੰਮਾਂ ਦੇ ਕੀ ਹਾਲਾਤ ਆ, ਕੰਮ ਮਿਲ ਜਾਂਦੇ ਆ ਤੇ ਪੇਪਰ ਕਿਵੇਂ ਮਿਲੂਗੇ। ਸੋ ਜਿਹੜੀਆਂ ਮੇਰੀਆਂ ਭੈਣਾਂ ਵਾ ਚਾਹੇ ਇਸ ਵੇਲੇ ਯੂਰਪ 'ਚ ਕਿਤੇ ਵੀ ਬੈਠੀਆਂ, ਸਾਈਪਰਸ, ਰਵਾਨੀਆ ਵਰਗੀਆਂ ਕੰਟਰੀਆਂ 'ਚ ਸਟਰਗਲ ਕਰ ਰਹੀਆਂ, ਆਪਣੇ ਫਿਊਚਰ ਨੂੰ ਸਿਕਿਉਰ ਕਰਨਾ ਚਾਹੁੰਦੀਆਂ, ਜਾਂ ਇੰਡੀਆ, ਨੇਪਾਲ, ਬੰਗਲਾਦੇਸ਼ ਕਿਤੇ ਵੀ ਬੈਠੇ ਆ ਤੇ ਤੁਸੀਂ ਚਾਹੁੰਦੇ ਕਿਸੇ ਤਰੀਕੇ ਅਸੀਂ ਸਪੇਨ ਪਹੁੰਚ ਜਾਈਏ ਤੇ ਉੱਥੇ ਪਹੁੰਚ ਕੇ ਕਿਹੜੇ ਕੰਮ ਮਿਲੂਗੇ, ਕੀ ਹਿਸਾਬ ਕਿਤਾਬ ਆ ਤਨਖਾਹ ਦਾ ਤੇ ਪੇਪਰ ਕਿੱਦਾਂ ਮਿਲਣੇ ਆ, ਉਹਦੇ ਬਾਰੇ ਅੱਜ ਇਹ ਵੀਡੀਓ ਆ। ਸੋ ਧਿਆਨ ਨਾਲ ਮੇਰੀਆਂ ਭੈਣਾਂ ਵੀਡੀਓ ਜ਼ਰੂਰ ਦੇਖਿਓ ਕਿਉਂਕਿ ਜਾਣਕਾਰੀ ਆ ਬਹੁਤ ਲਾਭਦਾਇਕ ਹੋਏਗੀ। ਸੋ ਪਹਿਲਾਂ ਮੈਂ ਦੱਸਦਾ, ਸਭ ਤੋਂ ਪਹਿਲਾਂ ਜਿਹੜਾ ਸੈਕਟਰ ਵਾ ਜਿਹਦੇ ਵਿੱਚ ਭੈਣਾਂ ਦੀ ਕੰਮਾਂ ਵਾਸਤੇ ਬਹੁਤ ਹਾਈ ਡਿਮਾਂਡ ਆ, ਉਹ ਹੈਗਾ ਕੇਅਰ ਗਿਵਰ। ਕਿਉਂਕਿ ਯੂਰਪ 'ਚ ਬਹੁਤ 올ਡ ਏਜ ਲੋਕ ਵਾ, ਆਪਾਂ ਬਹੁਤ ਵਾਰ ਗੱਲ ਕਰ ਚੁੱਕੇ ਹਾਂ। ਸੋ ਉਹਨਾਂ ਦੀ ਦੇਖ ਰੇਖ ਵਾਸਤੇ ਜਿਹੜੀਆਂ ਲੇਡੀਜ਼ ਨੂੰ ਜਿਹੜਾ ਜ਼ਿਆਦਾ ਪ੍ਰੈਫਰੈਂਸ ਕਰਦੇ ਆ। ਇਸ ਕਰਕੇ ਲੇਡੀਜ਼ ਨੂੰ ਜਿੱਥੇ 올ਡ ਏਜ ਕੇਅਰ ਵਾਸਤੇ ਨਾਲ ਹਾਊਸਕੀਪਿੰਗ, ਜੇ ਕੋਈ ਅਸਮਰੱਥ ਵਾ, ਕੰਮ ਨਹੀਂ ਕਰ ਸਕਦਾ, ਤਾਂ ਵੀ ਹਾਊਸਕੀਪਿੰਗ ਲਈ ਉਹ ਰੱਖਦੇ ਆ। ਜਾਂ ਬਹੁਤ ਸਾਰੀਆਂ ਕਈ ਅਮੀਰ ਫੈਮਲੀਆਂ ਵੀ ਆ ਜਿਹੜੀਆਂ ਪ੍ਰੈਫਰ ਕਰਦੀਆਂ ਹਾਊਸਕੀਪਿੰਗ ਵਾਸਤੇ, ਕਿਉਂਕਿ ਉਹਨਾਂ ਨੂੰ ਸਮਾਂ ਨਹੀਂ ਹੁੰਦਾ ਆਪਣੇ ਕੰਮਾਂ 'ਚ ਕਿ ਆਪਣੇ ਘਰ ਦਾ ਖਿਆਲ ਰੱਖ ਸਕਣ। ਤੇ ਤੀਜਾ ਬੇਬੀ ਸਿਟਿੰਗ ਵਾਸਤੇ ਵੀ। ਸੋ ਇਸ ਕਰਕੇ ਕੇਅਰ ਗਿਵਰ ਸੈਕਟਰ 'ਚ ਭੈਣਾਂ ਨੂੰ ਕਾਫੀ ਜਿਹੜੇ ਰੋਜ਼ਗਾਰ ਦੇ ਸਾਧਨ ਆ। ਹੁਣ ਸਵਾਲ ਇਹ ਖੜਦਾ, ਇਹ ਮਿਲੂਗਾ ਕਿਵੇਂ? ਇਹਦੇ ਵਾਸਤੇ ਤੁਹਾਨੂੰ ਜਾਂ ਤਾਂ ਤੁਹਾਡੇ ਕੋਲ ਕਿਤੇ ਆਪਣੇ ਮੁਲਕ ਤੋਂ ਐਕਸਪੀਰੀਅੰਸ ਲੈਟਰ ਹੋਵੇ, ਜੋ ਕਿ ਸਪੇਨ ਆ ਕੇ ਜਿਹੜੀ ਤੁਸੀਂ ਐਜੂਕੇਸ਼ਨ ਮਿਨਿਸਟਰੀ ਤੋਂ ਅਥੈਂਟੀਕੇਟ ਕਰਾਓ, ਜਿਹਦੇ ਨਾਲ ਤੁਹਾਡੀ ਜਿਹੜੀ ਉਸ ਸਰਟੀਫਿਕੇਟ ਦੀ ਵੈਲਿਊ ਵਧੂਗੀ। ਨਾਲ ਪ੍ਰਾਈਵੇਟ ਬਹੁਤ ਸਾਰੀਆਂ ਕੰਪਨੀਆਂ ਆ, ਲਾਗੇ ਛਾਗੇ ਗੂਗਲ ਤੇ ਸਰਚ ਮਾਰ ਕੇ ਜਿੱਥੇ ਵੀ ਤੁਸੀਂ ਰਹਿੰਦੇ ਆ ਉੱਥੇ ਤੁਸੀਂ ਸੰਪਰਕ ਕਰ ਸਕਦੇ ਆ। ਤੇ ਜੇ ਤੁਸੀਂ ਨਰਸਿੰਗ ਕੀਤੀ ਹੋਈ ਹੈ, ਬਕਾਇਦਾ ਉਸ ਨੂੰ ਜਿਹੜੀ ਆ ਯੂਰਪ ਦੀਆਂ ਗਾਈਡਲਾਈਨਸ ਦੇ ਅਕੋਰਡਿੰਗ ਟਿਕਟ ਕਰਾ ਕੇ ਉਸ ਦਾ ਵੀ ਤੁਸੀਂ ਜੌਬ ਸਰਚ ਕਰ ਸਕਦੇ ਆ ਨਰਸਿੰਗ ਦੇ ਤੌਰ ਤੇ। ਤੇ ਬਹੁਤ ਸਾਰੀ ਡਿਮਾਂਡ ਨਰਸਿੰਗ ਦੇ ਤੌਰ ਤੇ ਵੀ ਹੈਗੀ ਹੈ। ਇਹ ਤਾਂ ਹੋ ਗਿਆ ਹੁਣ ਹੈਲਥ ਕੇਅਰ ਤੇ ਕੇਅਰ ਗਿਵਰ ਵਾਲਾ ਸੈਕਟਰ। ਦੂਜਾ ਸੈਕਟਰ ਵਾ ਦੱਸਣ ਜਾ ਰਿਹਾ, ਜਿਸ 'ਚ ਕੰਮ ਵੀ ਬੜੇ ਆਰਾਮ ਨਾਲ ਮਿਲ ਜਾਂਦਾ, ਜ਼ਿਆਦਾ ਕੋਈ ਖੱਜਲ ਖੁਆਰੀ ਵੀ ਨਹੀਂ ਹੁੰਦੀ। ਇਹ ਖਾਸ ਕਰਕੇ ਜਿਹੜਾ ਮਿਲਦਾ ਕੰਮ ਇਹ ਹੈਗਾ ਜਿਹੜੇ ਟੂਰਿਸਟ ਸਪੌਟ ਵਾ। ਤੁਹਾਨੂੰ ਪਤਾ ਸਪੇਨ ਕਾਫੀ ਟੂਰਿਸਟ ਜਾਂਦੇ ਆ ਹਰ ਸਾਲ, ਤੇ ਇਹ ਜਿਹੜੀ ਆਮਾਦ ਆ ਵੱਧ ਰਹੀ ਆ ਡੇ ਬਾਏ ਡੇ, ਸਾਲ ਬਾਏ ਸਾਲ। ਇਸ ਕਰਕੇ ਜਿਹੜੇ ਮੈਡਰਿਡ, ਬਾਰਸਲੋਨਾ, ਵੈਲੈਂਸੀਆ ਵਰਗੇ ਸ਼ਹਿਰ ਆ, ਇਹਨਾਂ ਤੋਂ ਇਲਾਵਾ ਜਿਹੜੇ ਟਾਪੂ ਆ ਸਪੇਨ ਵਿੱਚ, ਉੱਥੇ ਕਾਫੀ ਡਿਮਾਂਡ ਹੈ। ਖਾਸ ਕਰਕੇ ਜੇ ਰੈਸਟੋਰੈਂਟ ਵਿੱਚ ਐਜ਼ ਏ ਵੇਟਰਸ ਦੀ, ਜਾਂ ਹੋਟਲ ਵਿੱਚ ਰਿਸੈਪਸ਼ਨਿਸਟ ਦੀ, ਐਜ਼ ਏ ਕਲੀਨਰ ਕੰਮ ਕਰਨਾ, ਬਹੁਤ ਸਾਰੀਆਂ ਇੱਦਾਂ ਜੌਬਸ ਵਾ। ਜੇ ਤੁਹਾਨੂੰ ਕੋਈ ਕੁਕਿੰਗ ਵਗੈਰਾ ਸ਼ੈਫ ਤੁਸੀਂ ਰਹੇ ਆ, ਖਾਸ ਕਰਕੇ ਸਾਈਪਰਸ 'ਚ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਰੈਸਟੋਰੈਂਟ ਵਗੈਰਾ 'ਚ ਕੰਮ ਕਰਦੀਆਂ ਤੇ ਨੌਲੇਜ ਹੁੰਦੀ ਆ, ਸੋ ਉਹ ਵੀ ਜਿਹੜਾ ਇਸ ਕਿੱਤੇ ਵੱਲ ਨੂੰ ਆ ਕੇ ਕਮਾਈ ਕਰ ਸਕਦੇ ਆ। ਸੋ ਇੱਕ ਗੱਲ ਮੈਂ ਦੱਸਣੀ ਭੁੱਲ ਗਿਆ ਕਿ ਜਿਹੜੇ ਕੇਅਰ ਗਿਵਰ 'ਚ ਤਨਖਾਹ ਮਹੀਨੇ ਦੀ ਸ਼ੁਰੂ 'ਚ ਤਾਂ ਨਹੀਂ ਸਾਨੂੰ ਕੋਈ ਜ਼ਿਆਦਾ ਮਿਲੂਗੀ, 800-900 ਯੂਰੋ ਇੱਦਾਂ ਮਿਲ ਸਕਦੀ ਆ ਉਹ, ਤੇ ਜੇ ਦੇਸੀ ਕੋ ਕਰੂੰਗੇ ਥੋੜਾ ਘੱਟ ਮਿਲੇਗੀ। ਸੋ ਇਸ ਕਰਕੇ ਕੋਸ਼ਿਸ਼ ਕਰੋ ਕਿਸੇ ਸਪੈਨਿਸ਼ ਜਾਂ ਫੈਮਿਲੀ ਆ, ਜਾਂ ਜਿੱਦਾਂ ਬ੍ਰਿਟਿਸ਼ਰ ਬਹੁਤ ਮੂਵ ਹੋ ਰਹੇ ਆ ਸਪੇਨ ਵਿੱਚ, ਜਾਂ ਹੋਰ ਇੰਗਲਿਸ਼ ਕੰਟਰੀਆਂ ਤੋਂ ਲੋਕ ਮੂਵ ਹੋ ਰਹੇ, ਖਾਸ ਕਰਕੇ ਨਿਊਜ਼ੀਲੈਂਡ, ਆਸਟ੍ਰੇਲੀਆ ਤੋਂ, ਇਹੋ ਜਿਹੀ ਫੈਮਿਲੀ ਜਿੱਥੇ ਟੱਚ ਵਿੱਚ ਆਉਂਦੀ ਆ, ਕੰਮ ਕਰੂੰਗੇ ਤਾਂ ਵਧੀਆ ਤਨਖਾਹ ਵੀ ਮਿਲ ਸਕਦੀ ਆ। ਸੋ ਐਕਸਪੀਰੀਅੰਸ ਹੋਣ ਤੋਂ ਬਾਅਦ ਸਾਨੂੰ 1200 ਤੋਂ ਲੈ ਕੇ 1400 ਯੂਰੋ ਪਰ ਜਿਹੜਾ ਮਹੀਨਾ ਤਨਖਾਹ ਮਿਲ ਸਕਦੀ ਹੈ। ਕਈ ਜਗ੍ਹਾ ਇਹ ਵੈਸੇ ਆਰਲੀ ਰੇਟ ਤਾਂ ਨਹੀਂ ਚੱਲਦੇ, ਪਰ ਕੇਅਰ ਗਿਵਰ ਦੇ ਜਿਹੜੇ ਆਰਲੀ ਰੇਟ ਚੱਲਦੇ ਆ, ਜੋ ਕਿ 950 ਯੂਰੋ ਤੋਂ ਲੈ ਕੇ 10 ਯੂਰੋ ਪ੍ਰਤੀ ਘੰਟਾ ਜਿਹੜਾ ਚੱਲਦਾ ਵਾ। ਕਈ ਕੰਪਨੀਆਂ ਇੱਦਾਂ ਵੀ ਪੇ ਕਰਦੀਆਂ। ਹੁਣ ਗੱਲ ਕਰੀਏ ਜਿਹੜੇ ਹੋਟਲ, ਰੈਸਟੋਰੈਂਟ, ਰਿਸੈਪਸ਼ਨਿਸਟ ਆ, ਇਹ ਅਲੱਗ-ਅਲੱਗ ਨਿਰਭਰ ਕਰਦਾ ਵਾ। ਇਹ ਤੁਸੀਂ ਆਪਣੇ ਜਿਹੜੀ ਕਮਿਊਨਿਟੀ ਦੇ ਲੋਕਾਂ ਕੋਲ ਕੰਮ ਕਰੋਗੇ ਉੱਥੇ ਤਾਂ ਉਹੀ 800-600 ਇੰਨਾ ਕੁ ਯੂਰੋ ਮਿਲੂਗਾ। ਪਰ ਕੋਈ ਵਧੀਆ ਜੇ ਤੁਹਾਡੇ ਹੱਥ 'ਚ ਗਾਉਣ ਵਾ, ਥੋੜ੍ਹੀ ਬਹੁਤੀ ਜੇ ਬੋਲੀ ਬੋਲ ਲੈਂਦੇ ਆ ਸਪੈਨਿਸ਼, ਤੇ ਉਹਨਾਂ ਜਿਹੜੀ ਤਨਖਾਹ ਤੁਹਾਡੀ ਮਹੀਨੇ ਦੀ ਆ ਰੈਸਟੋਰੈਂਟ, ਹੋਟਲ ਮੈਨੇਜਮੈਂਟ ਦੀ ਲਾਈਨ 'ਚ 1200 ਯੂਰੋ ਤੋਂ ਲੈ ਕੇ 1600 ਯੂਰੋ ਦੀ ਹੋ ਜੂਗੀ, ਜਦੋਂ ਤੁਹਾਨੂੰ ਕੋਈ ਐਕਸਪੀਰੀਅੰਸ ਜਾਂ ਬੋਲੀ ਤੁਹਾਡੀ ਮਾੜੀ ਮੋਟੀ ਬੋਲਣੀ ਜਿਹੜੇ ਤੁਹਾਨੂੰ ਆ ਗਈ। ਕਈ ਜਗ੍ਹਾ ਜਿੱਦਾਂ ਹੁਣ ਟੂਰਿਸਟ ਸਪੌਟ ਮੈਂ ਦੱਸਿਆ ਵੀ ਆ, ਉੱਥੇ ਸਪੈਨਿਸ਼ ਲੈਂਗੁਏਜ ਦੀ ਲੋੜ ਨਹੀਂ ਵੀ ਪੈਂਦੀ, ਕਿਉਂਕਿ ਓਵਰਸੀਜ਼ ਤੋਂ ਲੋਕ ਆਉਂਦੇ ਆ ਤੇ ਜ਼ਿਆਦਾਤਰ ਇੰਗਲਿਸ਼ ਜਿਹੜੀ ਉਹ ਵਰਤੋਂ ਕੀਤੀ ਜਾਂਦੀ ਹੈ। ਸੋ ਜੇ ਤੁਸੀਂ ਫਲੂਐਂਸਡ ਹੈਗੇ ਆ ਇੰਗਲਿਸ਼ ਬੋਲਣ 'ਚ, ਸਾਡੇ ਕਮਿਊਨੀਕੇਸ਼ਨ ਸਕਿੱਲ ਜਿਹੜੇ ਵਧੀਆ ਵਾ, ਤਾਂ ਵੀ ਸਾਨੂੰ ਸਟਾਰਟਿੰਗ ਵਿੱਚ 1200 ਤੋਂ ਘੱਟੋ ਘੱਟ ਮਿਲ ਸਕਦਾ। ਬਾਕੀ ਟਿਪ ਵਗੈਰਾ ਜਿਹੜੀ ਉਹ ਲੈਦਾ ਵਾ। ਸੋ ਹੁਣ ਤੀਜਾ ਸੈਕਟਰ ਵਾ, ਉਹ 'ਚ ਜ਼ਿਆਦਾ ਆਪਣੇ ਇੰਡੀਆ, ਪਾਕਿਸਤਾਨ, ਨੇਪਾਲ, ਬੰਗਲਾਦੇਸ਼ ਵਾਲੀਆਂ ਜਿਹੜੀਆਂ ਭੈਣਾਂ ਲੇਡੀਜ਼ ਕੰਮ ਨਹੀਂ ਕਰਦੀਆਂ, ਪਰ ਜ਼ਿਆਦਾ ਇਹ ਮੋਰੋਕੋ
ਤੇ ਵਾਲੀ ਸਾਈਡ ਜਾਂ ਅਫਰੀਕਾ ਤੋਂ ਜਿਹੜੀਆਂ ਔਰਤਾਂ ਕੰਮ ਕਰਦੀਆਂ। ਜਿਹੜਾ ਕਈ ਵੇਲੇ ਹੁੰਦਾ ਕਿ ਘਰ 'ਚ ਕੋਈ ਕੰਮ ਕਰਨ ਨੂੰ ਹੈ ਨਹੀਂ, ਗਰਮੀਆਂ ਦੇ ਦਿਨ ਲੰਬੇ ਹੁੰਦੇ ਤੇ ਉਦੋਂ ਇਹ ਕੰਮ ਚੱਲਦਾ ਵਾ। ਸੋ ਆਪਣੀਆਂ ਵੀ ਕਈ ਵੇਲੇ ਜਿਹੜੀਆਂ ਵਾ ਭੈਣਾਂ ਇਹ ਕੰਮ ਕਰਦੀਆਂ ਵਾ, ਉਹ ਹੈਗਾ ਫਰੂਟ ਪਿਕਿੰਗ ਤੇ ਸਟ੍ਰਾਬੇਰੀ ਜਿੱਦਾਂ ਪਿਕ ਕਰਨੀ ਆ, ਅਰਲੀ ਮਾਰਨਿੰਗ ਕੰਮ ਹੁੰਦਾ, ਔਰ ਫਰੂਟ ਵਗੈਰਾ ਜਿਹੜਾ ਵਾ ਤੋੜਨਾ ਵਾ। ਸੋ ਇਹ ਜਿਹੇ ਕੰਮ ਆ, ਜਾਂ ਪੈਕੇਜਿੰਗ ਹੁੰਦੀ ਆ ਬ੍ਰੈਡ ਵਗੈਰਾ ਦੀ ਜਾਂ ਕਿਸੇ ਫੂਡ ਪ੍ਰੋਡਕਟ ਦੀ, ਇਹ ਕੰਮ ਜਿਹੜੇ ਆ ਚੱਲਦੇ ਆ ਖੇਤੀਬਾੜੀ ਵਾਲੇ ਸੈਕਟਰ ਵਿੱਚ। ਉਹਦੀ ਤਨਖਾਹ ਕੋਈ ਜ਼ਿਆਦਾ ਵੀ ਨਹੀਂ ਹੈਗੀ, 700 ਤੋਂ 800, ਹੱਦ 900, ਬਹੁਤ ਮੁਸ਼ਕਲ ਆ ਜਿਹੜੀ ਤੁਹਾਨੂੰ ਮਹੀਨੇ ਦੀ ਮਿਲੇ। ਸੋ ਇਹ ਜਿਹੜੇ 3 ਸੈਕਟਰ ਵਾ ਜਿਨ੍ਹਾਂ 'ਚ ਹਾਲ ਦੀ ਘੜੀ ਭੈਣਾਂ ਲਈ ਕੰਮ ਜਿਹੜੇ ਆ ਮਿਲ ਸਕਦੇ ਆ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਸੈਕਟਰ 'ਚ ਜਿਹੜੇ ਆ ਲੇਡੀਜ਼ ਨੂੰ ਕੰਮ ਅਵੇਲੇਬਲ ਹੈ, ਪਰ ਉਹਦੇ ਵਾਸਤੇ ਤੁਹਾਨੂੰ ਸਪੈਨਿਸ਼ ਲੈਂਗੁਏਜ ਜਿਹੜੀ ਫਲੂਐਂਟ ਹੋਣੀ, ਨਾਲ ਸਾਡੇ ਜਿਹੜੇ ਲਿੰਕ ਵਾ, ਰੈਫਰੈਂਸ ਵਾ, ਉੱਤੇ ਵੀ ਨਿਰਭਰ ਕਰਦਾ ਵਾ। ਸੋ ਇਹ ਜਿਹੜੀ ਮੈਂ ਜਾਣਕਾਰੀ ਹੈ ਜਨਰਲ ਤੌਰ 'ਤੇ ਦੇ ਰਿਹਾ, ਇਹ ਕੋਈ ਇਮੀਗ੍ਰੇਸ਼ਨ ਐਡਵਾਈਸ ਨਹੀਂ ਆ। ਬਾਕੀ ਹਰ ਇੱਕ ਦੇ ਹਾਲਾਤ ਅਲੱਗ-ਅਲੱਗ ਵਾ, ਪਰ ਇਹ 3 ਸੈਕਟਰ 'ਚ ਹਾਲ ਦੀ ਘੜੀ ਜਿਹੜਾ ਡਿਮਾਂਡ ਜਿਹੜੀ ਆ ਹਾਈ ਪੀਕ ਤੇ ਆ ਭੈਣਾਂ ਵਾਸਤੇ। ਆ ਕੇ ਜੋ ਤੁਸੀਂ ਜਿਹੜਾ ਕੰਮ ਕਰਨਾ ਵਾ, ਐਮਪੈਦਰਾਮੈਂਟ ਤੋਂ ਭਾਵ ਐਡਰੈਸ ਜਿਹੜਾ ਆਪਣਾ ਰਜਿਸਟ੍ਰੇਸ਼ਨ ਕਰਾ ਕੇ, ਤੇ ਜੇ ਤਾਂ ਕੋਈ ਵਧੀਆ ਵਾ ਬੰਦਾ ਤਾਂ ਉਹ ਤੁਹਾਨੂੰ ਵੈਸੇ ਦੇ ਦੇਗਾ, ਨਹੀਂ ਤਾਂ ਪੈਸੇ ਲੈਂਦੇ ਆ 500, 600, 800 ਯੂਰੋ। ਕਿਉਂਕਿ ਇਹ ਜਿਹੜਾ ਪ੍ਰੋਸੀਜਰ ਹੈ ਤੇ ਆਪਾਂ ਬਹੁਤ ਸਾਰੀਆਂ ਵੀਡੀਓ ਬਣਾਈਆਂ, ਹੁਣ ਗੱਲ ਦੱਸਾਂਗਾ ਇਸ ਬਾਰੇ ਲੰਬੀ ਹੋ ਜਾਏਗੀ। ਸੋ 2 ਸਾਲਾਂ ਬਾਅਦ ਜਿਹੜਾ ਤੁਸੀਂ ਆਪਣਾ ਵਰਕ ਕੰਟਰੈਕਟ ਦੇ ਨਾਲ ਹੋਰ ਜਿਹੜੀਆਂ ਐਮਪੈਦਰਾਮੈਂਟ ਤੋਂ ਸਪੈਨਿਸ਼ ਲੈਂਗੁਏਜ ਸਰਟੀਫਿਕੇਟ, ਲਾਇਬ੍ਰੇਰੀ ਕਾਰਡ ਤੇ ਮੈਡੀਕਲ ਕਾਰਡ ਵਗੈਰਾ ਇੱਦਾਂ ਦੇ ਪ੍ਰੂਫ ਲਾ ਕੇ TRC ਜਿਹੜੀ ਆ ਅਰਾਗੋ ਸੋਸ਼ਲ ਦੇ ਅਧੀਨ ਲੈ ਸਕਦੇ ਆ। ਬਾਕੀ ਜੇ ਕੋਈ ਮੇਰੀ ਭੈਣ ਪਹਿਲਾਂ ਹੀ ਆ 5 ਮਹੀਨੇ ਕੰਟੀਨਿਊ ਸਟੇ ਹੋ ਗਏ ਕਰਦੀ ਨੂੰ, 31 ਦਸੰਬਰ 2025 ਤੋਂ ਪਹਿਲਾਂ 5 ਮਹੀਨੇ ਤੁਸੀਂ ਕੰਟੀਨਿਊ ਸਟੇ ਕੀਤਾ ਸਪੇਨ ਵਿੱਚ, ਤੇ ਤਾਂ ਵੀ ਤੁਸੀਂ ਜਿਹੜਾ ਵਾ ਬਿਨਾਂ ਕਿਸੇ ਝੰਜਟ ਤੋਂ ਸਿੱਧੇ ਪੱਕੇ ਹੋ ਸਕਦੇ ਆ, ਜੋ ਕਿ ਅਗਲੇ ਮਹੀਨੇ ਗਵਰਨਮੈਂਟ ਬਹੁਤ ਜਲਦ, ਹਲੇ ਫਾਈਨਲ ਪਹਿਲਾਂ ਤਾਂ 1 ਅਪ੍ਰੈਲ ਕਹਿ ਰਹੇ ਸੀ, ਪਰ ਹਲੇ ਕੋਈ ਫਾਈਨਲ ਜਿਹੜੀ ਆ ਡੇਟ ਅਨਾਉਂਸ ਨਹੀਂ ਹੋਈ। ਪਰ ਅਪ੍ਰੈਲ ਤੋਂ ਇਹ ਕਿਹਾ ਜਾ ਰਿਹਾ ਕਿ ਅਰਲੀ ਪਹਿਲੇ ਹਫਤੇ ਤੋਂ ਜਿਹੜਾ ਕੰਮ ਸ਼ੁਰੂ ਹੋ ਜਾਏਗਾ। ਜਿੱਦਾਂ ਕੋਈ ਅਪਡੇਟ ਆਉਂਦੀ ਆਪਾਂ ਉਹ ਵੀ ਸਾਂਝੀ ਕਰਾਂਗੇ। ਸੋ ਉਸ 5 ਮਹੀਨੇ ਜੇ ਲਗਾਤਾਰ ਸਪੇਨ 'ਚ ਰਹੇ ਆ, ਕੋਈ ਵੀ ਪ੍ਰੂਫ ਆ ਤੁਹਾਡੇ ਕੋਲ, ਕਿਸੇ ਵੀ ਤਰ੍ਹਾਂ ਦੀ ਰਸੀਦ ਵਾ, ਤਾਂ ਵੀ ਤੁਸੀਂ ਬਿਨਾਂ ਕਿਸੇ ਝੰਜਟ ਤੋਂ ਮੇਰੀਆਂ ਭੈਣਾਂ ਪੱਕੀਆਂ ਹੋ ਸਕਦੇ। ਇਹ ਜਾਣਕਾਰੀ ਵੱਧ ਤੋਂ ਵੱਧ ਸ਼ੇਅਰ ਕਰੋ, ਇਹ ਵੀਡੀਓ ਕਾਫੀ ਲਾਹੇਵੰਦ ਹੋਏਗੀ। ਦੱਸਿਓ ਜਾਣਕਾਰੀ ਕਿਵੇਂ ਲੱਗੀ। ਮਿਲਦੇ ਆ ਅਗਲੀ ਵੀਡੀਓ, ਤਦ ਤੱਕ ਲਈ